ਸਤਿ ਸ੍ਰੀ ਅਕਾਲ ਦੋਸਤੋ ਦੋਸਤੋ ਅੱਜ ਤੁਹਾਨੂੰ ਦੱਸਾਂਗੇ ਕਿ ਸ਼ਾਸਤਰ ਸੀਮਾ ਬਾਲ ਦੇ ਵਿੱਚ ਜੋ ਪੋਸਟਾਂ ਨਿਕਲੀਆਂ ਹਨ ਫੋਰਥ ਕਲਾਸ ਦੀਆਂ ਉਹਨਾਂ ਨੂੰ ਕਿਸ ਤਰ੍ਹਾਂ ਫਿਲ ਕਰਨਾ ਹੈ ਆਨਲਾਈਨ। ਸੋ ਗੂਗਲ ਦੇ ਵਿੱਚ ਤੁਸੀਂ ਸਰਚ ਕਰਨਾ ਹੈ www.ssbrect.gov.in, ਉਸ ਤੋਂ ਬਾਅਦ ਐਂਟਰ ਪ੍ਰੈਸ ਕਰ ਦੇਣਾ ਦੋਸਤੋ। ਇੱਥੇ ਸ਼ਾਸਤਰ ਸੀਮਾ ਬਾਲ ਦੀ ਦੋਸਤੋ ਆਫਿਸ਼ੀਅਲ ਵੈਬਸਾਈਟ ਖੁੱਲ੍ਹ ਜਾਵੇਗੀ। ਇਸ ਦੇ ਵਿੱਚ ਕਈ ਤਰ੍ਹਾਂ ਦੀਆਂ ਪੋਸਟਾਂ ਹਨ, 1, 2, 3, 4, 5। ਤੁਸੀਂ 6 ਨੰਬਰ ਵਾਲੀ 'ਤੇ ਕਲਿੱਕ ਕਰਨਾ, ਅਪਲਾਈ ਫੋਰ ਦਾ ਪੋਸਟ ਆਫ ਕਾਂਸਟੇਬਲ। ਇਸਦੇ ਵਿੱਚ ਸਭ ਪੋਸਟਾਂ ਹੈਗੀਆਂ ਨੇ, ਕਾਰਪੈਂਟਰ, ਬਲੈਕਸਮਿਥ, ਡਰਾਈਵਰ, ਟੇਲਰ, ਗਾਰਡਨਰ, ਕੋਬਲਰ, ਵੈਟਨਰੀ, ਪੇਂਟਰ, ਵਾਸ਼ਰਮੈਨ, ਬਾਰਬਰ, ਸਫਾਈ ਵਾਲਾ, ਕੁੱਕ ਐਂਡ ਵਾਟਰ ਕੈਰੀਅਰ। ਤੁਸੀਂ ਇਸ 'ਤੇ ਕਲਿੱਕ ਕਰ ਦੇਣਾ ਦੋਸਤੋ। ਦੋਸਤੋ ਜਿਹੜੀ ਫਾਰਮ ਭਰਨ ਦੀ ਆਖਰੀ ਤਰੀਕ ਹੈ ਉਹ ਸਾਹਮਣੇ ਡਿਸਪਲੇ ਹੋ ਚੁੱਕੀ ਹੈ, 18/6/2023। ਸੋ ਅਪਲਾਈ 'ਤੇ ਤੁਸੀਂ ਕਲਿੱਕ ਕਰਨਾ। ਉਸ ਤੋਂ ਬਾਅਦ ਜੇ ਤੁਹਾਡਾ ਪਹਿਲਾਂ ਹੀ ਰਜਿਸਟਰਡ ਹੈ ਤਾਂ ਇੱਥੇ ਤੁਸੀਂ ID ਪਾਸਵਰਡ ਲਾ ਕੇ ਆਪਣਾ ਖੋਲ੍ਹ ਸਕਦੇ ਹੋ। ਜੇ ਨਹੀਂ ਰਜਿਸਟਰਡ ਤਾਂ ਰਜਿਸਟਰ 'ਤੇ ਕਲਿੱਕ ਕਰੋ। ਇੱਥੇ ਤੁਸੀਂ ਪੋਸਟ ਸਿਲੈਕਟ ਕਰਨੀ ਦੋਸਤੋ। ਉਸ ਤੋਂ ਮੈਂ ਸਿਲੈਕਟ ਕਰੂੰਗਾ ਕਾਂਸਟੇਬਲ ਸਫਾਈ ਵਾਲਾ ਮੇਲ। ਇਹਦੇ ਵਿੱਚ ਸਭ ਪੋਸਟਾਂ ਬਹੁਤ ਨੇ ਦੋਸਤੋ, ਕੋਈ ਵੀ ਤੁਸੀਂ ਕਰ ਸਕਦੇ ਹੋ। ਇਹਦੇ ਵਾਸਤੇ ਤੁਹਾਡੇ ਕੋਲ ਐਕਸਪੀਰੀਅੰਸ ਵੀ ਹੋਣਾ ਜ਼ਰੂਰੀ ਆ। ਜੇ ਤੁਸੀਂ ਵੈਟਨਰੀ ਦੀ ਜਾਂ ਡਰਾਈਵਰ ਦੀ ਕਰ ਰਹੇ ਹੋ ਜਾਂ ਪੇਂਟਰ ਦੀ ਕਰ ਰਹੇ ਹੋ ਤਾਂ ਤੁਹਾਡੇ ਵਾਸਤੇ ਇਹਦੇ ਲਈ ITI ਦਾ ਸਰਟੀਫਿਕੇਟ ਜਾਂ ਕੋਈ ਡਿਪਲੋਮਾ ਵਗੈਰਾ ਕੀਤਾ ਹੋਣਾ ਚਾਹੀਦਾ। ਦੋਸਤੋ ਮੈਂ ਸਿਲੈਕਟ ਕਰ ਰਿਹਾ ਕਾਂਸਟੇਬਲ ਸਫਾਈ ਵਾਲਾ ਮੇਲ। ਇਸ ਦੇ ਵਿੱਚ ਤੁਸੀਂ ਆਪਣਾ ਫਸਟ ਨੇਮ ਭਰੋਗੇ, ਫਾਦਰ ਨੇਮ ਭਰੋਗੇ, ਇੱਥੇ ਮਦਰ ਨੇਮ, ਇੱਥੇ ਤੁਸੀਂ ਆਪਣੀ ਜਨਮ ਤਰੀਕ ਭਰੋਗੇ ਦੋਸਤੋ। ਇੱਥੇ ਆਪਣਾ ਜੈਂਡਰ ਸਿਲੈਕਟ ਕਰੋ, ਇੱਥੇ ਨੈਸ਼ਨੈਲਿਟੀ, ਇੰਡੀਅਨ, ਰਿਲੀਜਨ ਤੁਹਾਡਾ ਜੋ ਵੀ ਹੈਗਾ, ਮੈਰਿਟਲ ਸਟੇਟਸ, ਮੈਰਿਡ ਜਾਂ ਅਨਮੈਰਿਡ। ਇੱਥੇ ਤੁਸੀਂ ਆਪਣੀ ਕਾਸਟ ਕੈਟਾਗਰੀ ਸਿਲੈਕਟ ਕਰੋਗੇ, ਉਸ ਤੋਂ ਅੱਗੇ ਦੋਸਤੋ ਲਿਖਿਆ ਵੈਦਰ ਯੂ ਬਿਲੋਂਗ ਟੂ ਕਮਿਊਨਿਟੀ, ਇਹਦੇ ਵਿੱਚ ਉਹ ਵੀ ਕਰ ਸਕਦੇ ਤੁਸੀਂ, ਜੇ ਹੋ ਤਾਂ ਯੈਸ ਕਰ ਦਿਓ। ਜੇ ਦੋਸਤੋ ਤੁਸੀਂ ਇੰਸਟਰਕਸ਼ਨਾਂ ਪੜ੍ਹ ਲੈਣੀਆਂ ਵਾਲੀਆਂ, ਜੇ ਤੁਸੀਂ ਇਹਦੇ ਵਿੱਚ ਆਉਣੇ ਹੋ ਤਾਂ ਯੈਸ ਕਰ ਦਿਓ, ਨਹੀਂ ਨੋ ਕਰ ਦਿਓ। ਸਰਵਿਸ ਮੈਨ ਨੇ ਤਾਂ ਯੈਸ ਕਰ ਦਿਓ, ਜੇ ਨਹੀਂ ਤਾਂ ਨੋ। ਇਹਦੇ ਦੋਸਤੋ ਐਕਸਪੀਰੀਅੰਸ ਹੋਣਾ ਜ਼ਰੂਰੀ ਹੈ, 2 ਈਅਰ ਵਰਕ ਐਕਸਪੀਰੀਅੰਸ ਇਨ ਰਿਸਪੈਕਟ ਟੂ ਟ੍ਰੇਡ, ਇਸਨੂੰ ਯੈਸ ਕਰਨਾ ਸੀ। ਜੇ ਸਰਟੀਫਿਕੇਟ ਕੋਰਸ ਹੈਗਾ ਤਾਂ ਉਸਨੂੰ ਯੈਸ ਕਰ ਦਿਓ, ਅਦਰਵਾਈਜ਼ ਨੋ ਕਰ ਦਿਓ। ਤੁਸੀਂ ਆਪਣਾ ਡਾਕੂਮੈਂਟ ਟਾਈਪ ਸਿਲੈਕਟ ਕਰਨਾ, ਮੈਂ ਆਧਾਰ ਕਾਰਡ ਕਰਦਾ, ਇਸਦਾ ਨੰਬਰ ਪਾ ਦੇਣਾ। ਇੱਥੇ ਆਈਡੈਂਟੀਫਿਕੇਸ਼ਨ ਮਾਰਕ ਪਾਉਣਾ ਦੋਸਤੋ, ਜਿਹੜਾ ਵੀ ਆਪਣੇ ਬੋਡੀ 'ਤੇ ਕੋਈ ਵੀ ਨਿਸ਼ਾਨ ਹੁੰਦਾ, ਕੱਟ ਦਾ ਜਾਂ ਕੋਈ ਵੀ। ਇਸ਼ੂ ਹੋਇਆ ਤੁਹਾਡੇ ਸਬਜੈਕਟ ਹੋਣਗੇ ਦੋਸਤੋ, ਇਹਦੇ ਪਰਸੈਂਟੇਜ ਹੋਣੀ ਆਪਣੀ। ਉਸ ਤੋਂ ਅੱਗੇ ਜੇ ਪਲੱਸ ਟੂ ਕੀਤੀ ਤੁਸੀਂ ਆਪਣੇ ਇੱਥੇ ਭਰ ਸਕਦੇ ਹੋ ਡਿਟੇਲ ਉਹਦੀ, ਜਾਂ ਡਿਪਲੋਮਾ ਕੀਤਾ, ਗ੍ਰੈਜੂਏਸ਼ਨ ਜਾਂ ਪੋਸਟ ਗ੍ਰੈਜੂਏਸ਼ਨ, ਜੇ ਨਹੀਂ ਭਰ ਕੀਤੀ ਤਾਂ ਤੁਸੀਂ ਛੱਡ ਸਕਦੇ ਹੋ, ਉਸ ਤੋਂ ਬਾਅਦ ਨੈਕਸਟ ਕਰ ਦੇਣਾ। ਇਸ ਸਟੈਪ 'ਤੇ ਆ ਚੁੱਕੇ ਦੋਸਤੋ, ਇੱਥੇ ਆਪਣਾ ਤੁਸੀਂ ਐਡਰੈਸ ਭਰਨਾ, ਪੋਸਟ ਆਫਿਸ
ਤੁਸੀਂ ਆਪਣੀ ਤਸਵੀਰ ਭਰਨੀ ਆ ਤੇ ਪੁਲਿਸ ਸਟੇਸ਼ਨ ਤੇ ਸਟੇਟ ਭਰਨੀ ਜੀ ਡਿਸਟ੍ਰਿਕਟ ਭਰ ਦਿਓ ਇਹਦੇ ਕੋਡ ਭਰਨਾ ਜਿਹੜਾ ਡਿਸਟ੍ਰਿਕਟ ਕੋਡ ਆ ਤੁਹਾਡਾ ਜੇ ਐਡਰੈਸ ਸੇਮ ਆ ਤਾਂ ਯੈਸ ਤੇ ਯੈਸ ਕਰ ਦਿਓ ਜੇ ਨਹੀਂ ਸੇਮ ਤਾਂ ਨੋ ਤੇ ਕਰ ਦਿਓ ਮੇਰਾ ਐਡਰੈਸ ਸੇਮ ਹੀ ਹੈ ਦੋਸਤੋ ਯੈਸ ਕਰਤਾ ਯੂ ਹੈਵ ਯੂ ਐਵਰ ਬੀਨ ਡਿਵਰਡ ਬਾਈ ਦਾ ਯੂ ਪੀ ਐਸ ਸੀ ਐਸ ਐਸ ਸੀ ਟੈਸਟ ਤੁਸੀਂ ਕੋਈ ਵੀ ਐਗਜ਼ਾਮ ਕੀਤਾ ਤਾਂ ਉੱਥੇ ਯੈਸ ਕਰ ਸਕਦੇ ਅਦਰਵਾਈਜ਼ ਨੋ ਕ੍ਰਿਮੀਨਲ ਕੋਰਸ ਵਗੈਰਾ ਚੱਲਦਾ ਤਾਂ ਉੱਥੇ ਤੁਸੀਂ ਨੋ ਹੀ ਕਰ ਦਿਓ ਵੈਸੇ ਦੋਸਤੋ ਕਿਉਂਕਿ ਸਾਰੇ ਨੋ ਕਰਨੇ ਹੁੰਦੇ ਅਦਰਵਾਈਜ਼ ਪੋਸਟ ਭਰੀ ਨਹੀਂ ਜਾਂਦੀ ਇੱਥੇ ਤੁਸੀਂ ਆਪਣਾ ਪਾਸਵਰਡ ਭਰ ਦਿਓ ਇਸ ਦੇ ਵਿੱਚ ਇੱਕ ਅੱਖਰ ਵੱਡਾ ਇੱਕ ਛੋਟਾ ਔਰ ਸਪੈਸ਼ਲ ਕਰੈਕਟਰ ਐਂਡ ਤੁਹਾਨੂੰ ਅੰਕ ਲਾਉਣਾ ਪਏਗਾ 1 2 3 4 5 ਜੋ ਵੀ ਹੈ ਦੇਖ ਸਕਦੇ ਦੋਸਤੋ ਜਿਹੜੀ ਡਿਟੇਲ ਸੀ ਤੁਸੀਂ ਤੁਹਾਡੀ ਜਿਹੜੀ ਭਰੀ ਸੀ ਉਹ ਸਾਹਮਣੇ ਪ੍ਰਿਊ ਹੋ ਚੁੱਕੀ ਹੈ ਉਸ ਤੋਂ ਬਾਅਦ ਇਹਨਾਂ ਨੂੰ ਤੁਹਾਨੂੰ ਟਿਕ ਕਰਨਾ ਆਇਆ ਹੈ ਵੀ ਅਪਲਾਈਡ ਓਨਲੀ ਫੋਰ ਦਾ ਪੋਸਟ ਕਾਂਸਟੇਬਲ ਸਫਾਈ ਵਾਲਾ ਮੇਲ ਸੈਕਿੰਡ ਨਹੀਂ ਕਲਿੱਕ ਕਰ ਦੇਣਾ ਤੋਂ ਉਸ ਤੋਂ ਬਾਅਦ ਇਹਦੇ ਕੈਪਚਰਾਂ ਫਿਲ ਕਰਨਾ ਸਬਮਿਟ ਐਪਲੀਕੇਸ਼ਨ ਤੇ ਟਿਕ ਕਰ ਦਿਓ ਉਹ ਪੁੱਛ ਰਿਹਾ ਤੁਹਾਡੇ ਤੋਂ ਯੂ ਹੈਵ ਯੂ ਵੈਰੀਫਾਈਡ ਦਾ ਡਿਟੇਲ ਯੈਸ ਕਰ ਦਿਓ ਓਕੇ ਹਾਂਜੀ ਤੁਹਾਡੀ ਦੋਸਤੋ ਰਜਿਸਟ੍ਰੇਸ਼ਨ ਆਈਡੀ ਸਾਹਮਣੇ ਆ ਚੁੱਕੀ ਹੈ ਤੇ ਫੋਟੋ ਤੁਹਾਨੂੰ ਅਪਲੋਡ ਕਰਨੀ ਪਏਗੀ ਦੋਸਤੋ 2 GB ਤੋਂ ਘੱਟ ਹੋਣੀ ਚਾਹੀਦੀ ਦੋਸਤੋ ਫੋਟੋ ਤੁਹਾਡੀ ਯੂਜ਼ ਫਾਈਲ ਪ੍ਰੋਸੀਡ ਕਰ ਦੇਣਾ ਦੋਸਤੋ ਤੁਹਾਡੀ ਜਿਹੜੀ ਪੋਸਟ ਜਿਹੜੀ ਕੰਪਲੀਟਲੀ ਭਰੀ ਜਾ ਚੁੱਕੀ ਹੈ ਇਹ ਤੁਹਾਡਾ ਰਜਿਸਟ੍ਰੇਸ਼ਨ ਨੰਬਰ ਸਾਹਮਣੇ ਸ਼ੋਅ ਹੋ ਚੁੱਕਿਆ ਉਸ ਤੋਂ ਬਾਅਦ ਤੁਸੀਂ ਆਪਣੇ ਐਪਲੀਕੇਸ਼ਨ ਦਾ ਪ੍ਰਿੰਟ ਆਊਟ ਕੱਢ ਸਕਦੇ ਹੋ ਇਹਦਾ ਪ੍ਰਿੰਟ ਆਊਟ ਵੀ ਲੈ ਸਕਦੇ ਹੋ ਸੇਵ ਕੰਪਿਊਟਰ 'ਚ ਵੀ ਕਰ ਸਕਦੇ ਹੋ ਧੰਨਵਾਦ ਦੋਸਤੋ